ਮਨ ਕਾਲੂ ਦਾ ਨਾਵਲ ਗੋਰੀ ਨਦੀ ਦਾ ਗੀਤ ਦੇ ਤੀਜੇ ਕਾਣ ਦਾ ਬਾਕੀ ਦਾ ਪਾਗ ਤੇ ਉਸ ਤੋਂ ਅਗਲੇ ਅਗਲੇਰੀ ਪਲ ਸ਼ੈਲੇ ਦੇ ਦਰਵਾਜ਼ੇ ਤੇ ਨੌ ਦੀ ਪੋਲੀ ਠੋਕਰ ਅੰਦਰ ਰੌਸ਼ਨੀ ਵੇਖ ਕੇ ਥੋੜਾ ਡਰ ਗਈ ਬੂਆ ਖੋਲਿਆ ਤੇ ਸ਼ਿਲਿੰਦਰ ਦੋ ਕਦਮ ਪਿੱਛੇ हट ਗਿਆ ਕੁੰਜੋ ਨੇ ਅੰਦਰ ਪੈਰ ਰੱਖਿਆ ਤੇ ਹੋਰ ਪਿੱਛੇ ਕਿ ਥਾਂ ਹੀ ਤੋੜੀ ਪੁੱਠੇ ਪੈਰ ਤੁਰਨਾ ਚਫੇਰੇ ਦੀਵਾਰਾਂ ਅੱਜ ਮੈਂ ਸਭੋ ਡਰ ਲਾ ਕੇ ਆਈਂ ਤੇ ਤੁਸੀਂ ਡਰਦੇ ਹੋਰ ਜੋ ਸਜ਼ਾ ਮਰਜ਼ੀ ਦੇਈ ਲੋ ਇੰਜਾਂ ਚੁੱਪ ਦੀ ਛੁਰੀ ਕੰਨੇ ਮਤ ਕੁੰਦੇ ਅੜਿਓ ਉਹ ਤੱਕ ਕਿੰਨੇ ਦਿਨਾਂ ਤੋਂ ਤੇਰੇ ਹੀ ਰੰਗ ਦੀ ਮੌਤ ਪੀ ਰਿਆ ਤੇ ਉਹਨੇ ਅੱਗੇ ਵੱਧ ਕੇ ਬਿਸਤਰੇ ਦੇ ਲਾਗੇ ਪਿਆ ਗਲਾਸ ਇੱਕੋ ਜੀ ਕੇ ਅੰਦਰ ਸੁੱਟ ਲਿਆ ਪਤਾ ਲੱਗਿਆ ਤੁਸੀਂ ਕੰਬਲ ਦੀ ਬੁੱਕਲ ਮਾਰੀ ਇੱਕ ਰੋਜ਼ ਡਾਕਟਰ ਮੁਲਖ ਰਾਜ ਦੀ ਦੁਕਾਨੇ ਬੈਠੇ ਸੀਗੇ ਬੜਾ ਫਿਕਰ ਲੱਗਿਆ ਡਾਕਟਰ ਦੀ ਦਵਾਈ ਛੱਡ ਕੇ ਹੁਣ ਐ ਦਾਰੂ ਸ਼ੁਰੂ ਕੀਤਾ ਅੱਧੀ ਖਾਲੀ ਬੋਤਲ ਹੱਥੇ ਚ ਫੜ ਕੇ ਡੋਰਾ ਬੰਨ੍ਹ ਦਿਆ ਐਸ ਜਿੰਦੀਰੀ ਦੀ ਕੈਦ ਵਿੱਚ ਜਿਣਾ ਜਿੰਨਾ ਚਿਰ ਕੁੰਜੋ ਨੇ ਕੁੰਜੇ ਨੇ ਬੋਤਲ ਖੋਲੀ ਤੇ ਬਾਹ ਬਾਹ ਚ ਲੈ ਕੇ ਬਿਸਤਰੇ ਤੱਕ ਖੜਿਆ ਛੱਡ ਦਰਵਾਜ਼ਾ ਤੁਸੀਂ ਮੈਂ ਮਾਰ ਦਿੰਨੀ ਆ ਵੇਖ ਮੇਰੀਆਂ ਅੱਖਾਂ ਚ ਸਾਰਾ ਤੇਰਾ ਰੰਗਾ ਆ ਗਿਆ ਐਨੀ ਪੀ ਗਏ ਕੁੰਜੇ ਨੇ ਮੂੰਹ ਸੁੰਘ ਕੇ ਕੰਨਾਂ ਤੇ ਹੱਥ ਧਰ ਲੇ ਹਾਈ ਇੰਜਾ ਪੜਾਈ ਕੀ ਕਰਾਉਣੀ ਖਤਮ ਨਾ ਕਟਿਆ ਗਿਆ ਫਿਰ ਸਾਂ ਇਧਰ ਤਾਰ ਦਿੱਤੀਆਂ ਬੋਤਲ ਵਾਲੇ ਇਸ਼ਾਰਾ ਇਹੋ ਪਰਚਾ ਇਹੀ ਇਮਤਿਹਾਨ ਨਤੀਜਾ ਸਰਟੀਫਿਕੇਟ ਸਭ ਐਸੇ ਚ ਕੁੰਜੋ ਨਇਤਰ ਦੀ ਸੀਸੀ ਕੱਢੀ ਕੁਝ ਛਾਲੇ ਦੇ ਕੱਪੜਿਆਂ ਤੇ ਸੁੱਟ ਦਿੱਤੀ ਕੁਝ ਆਪਣਿਆਂ ਤੇ ਤੇਰਨ ਦੀ ਬਿਸਤਰੇ ਤੇ ਤੇਰੇ ਦਾਰੂਏ ਦੀ ਮੁਸ਼ਕਾ ਕੁਝ ਤੇ ਕਟੇ ਬਾਹਰੋਂ ਹਟਾ ਲਹੇਗੀ ਤੇ ਅੰਦਰੋਂ ਅੰਦਰੋਂ ਮੇਰਾ ਪਿਆਰ ਹਟਾਈ ਲਉ ਲਿਆਉ ਤੁਸਾਂ ਦੇ ਹੱਥ ਤੇ ਹੱਥ ਰੱਖਾ ਕਰੋ ਕਰਾਰ ਉਮਰਾਂ ਦੇ ਸਾਥ ਦਾ ਲਉ ਸੁਟਿਆ ਮੋਢੇ ਤੇ ਹੁੰਦੀ ਐ ਮੇਰੀ ਐ ਚੁੰਨੀ ਤੇ ਫੜਾਈਓ ਇਹਦਾ ਮੈਨੂੰ ਪੱਲਾ ਲਓ ਐ ਛਾਪ ਤੇ ਪਾਇਓ ਮੇਰੀਆਂ ਉਂਗਲਾਂ 'ਚ ਫੜੋ ਬਾਹ ਇਹਦੇ ਉਹਦੇ ਪੱਟ ਤੇ ਰੱਖ ਦਿੱਤੀ ਖੋਲੋ ਇਹ ਗਾਨਾ ਤੇ ਬਣਾਓ ਆਪਣੀ ਸ਼ਰਾਬ ਨਾਲ ਤੇ ਸ਼ਾਇਦ ਨਾ ਮਨਾ ਐਸ ਖੁਸ਼ੀ ਨਾਲ ਮਰ ਜਾਣਾ ਐ ਤੱਕਿਆ ਤੁਸਾਂ ਲਈ ਕਿਆ ਲਿਆਈ ਫੜਿਆਂ ਖਾਈਏ ਇੱਕ ਦੂਜੇ ਦਾ ਜੂਠਾ ਤੇ ਕੁੰਜੋ ਨੇ ਦੰਦੀ ਨਾਲ ਟੁੱਕ ਕੇ ਇੱਕ ਪੇੜਾ ਉਹਦੇ ਮੂੰਹ 'ਚ ਪਾ ਦਿੱਤਾ ਤੇ ਫੇਰ ਇੱਕ ਹੋਰ ਛੱਲੇ ਕੋਲੋਂ ਝੂਠਾ ਕਰਵਾ ਕੇ ਉਹਦੇ ਹੱਥ ਨਾਲ ਆਪਣੇ ਮੂੰਹ 'ਚ ਪਾਇਆ ਜੇ ਝੂਠਾ ਖਵਾ ਲੈਣਾ ਝੂਠਾ ਪੀਣਾ ਵੀ ਪਉ ਹਾਏ ਰਾਮ ਉਲਟੀ ਆਈ ਜਾਣੀ ਕੋੜੀ ਜ਼ਹਿਰ ਹਾਏ ਮੈਂ ਨਹੀਂ ਹੋ ਹੋਰ ਜੋ ਮਰਜੀ ਮਨਾਈ ਲੈਂਦੇ ਪੀਣੀ ਪੈਣੀ ਆਪਣਾ ਦਿੱਤਾ ਜ਼ਹਿਰ ਆਪ ਵੀ ਜ਼ਰਾ ਚੱਕ ਆਪ ਦੋ ਘੁੱਟ ਸੁੱਕੀ ਪੀ ਕੇ ਲੈ ਪਾਣੀ ਪਾ ਦਿੰਨਾ ਮੇਰੀ ਸੌਂ ਲੱਗੇ ਜੇ ਨਾ ਕਰੇ ਲਿਆਓ ਤੁਸਾਂ ਦੇ ਹੱਥ ਤੇ ਜ਼ਹਿਰ ਵੀ ਅੰਮ੍ਰਿਤ ਜਾਣੀ ਕਿ ਪੀ ਲੈਣਾ ਅੱਖਾਂ ਮੀਟ ਕੇ ਕੁੰਜ ਗੱਟ-ਗੱਟ ਪੀ ਗਈ ਤੇ ਬਾਹਵਾਂ ਛਾਲੇ ਦੇ ਗਲ ਦੋਲੇ ਵੱਲ ਨਹੀਂ। ਵੇਖ ਤੇਰੀ ਸ਼ਗਨਾ ਦੇ ਕੱਪੜਿਆਂ ਨੂੰ ਵੱਟ ਪੈ ਜਾਣੇ ਆ। ਵੱਟ ਕੇ ਆ ਪਾੜੀ ਸਾੜੀ ਛੁੱਟਿਆ ਬੇਸ਼ੱਕ। ਸੋਚਿਆ ਸੀ ਕਦੀ ਆਪਣੀ ਬਣਾ ਕੇ ਤੇਰੇ ਨਾਲ ਹੁਣ ਤੂੰ ਪਰਾਈ ਪ੍ਰਦੇਸਨ। ਆਪਣੀ ਬਣਾਇਆ ਨਾ। ਹੁਣ ਤਾਨੇ ਮੇਨੇ ਕੀਆ। ਪਰ ਮੈਂ ਫਿਰ ਵੀ ਤੁਸਾਂ ਦੀਆਂ ਸਾਰੀ ਦੀ ਸਾਰੀ ਅੰਦਰੋਂ ਵੀ ਬਾਹਰੋਂ ਵੀ। ਤੁਸਾਂ ਅੱਗੇ ਪੇਟਾ ਸਜਰੀ ਸੁੱਚੀ ਵਸਤ। ਲੈ ਫਿਰ ਪੈਗ ਪਾ ਕੇ ਚਰਨਮਤ ਦੀ ਕਚੂਲੀ ਹੋਰ। ਸਾਰੀ ਪਾਈ ਦੇ ਆਪਣੇ ਵੰਡੇ ਦੀਆਂ ਵੀ ਤੁਸਾਂ ਨੂੰ ਨਾ ਪੀਣੀ ਇੱਕ ਵਾਰ ਪੀ ਜਾਏਂਗੀ ਤੇ ਫਿਰ ਜਿੰਨੇ ਦਿਨ ਤੁਰਦੀ ਨਹੀਂ ਰੋਜ਼ ਆਖਰੀ ਪੈਰ ਆਈ ਜਾਣਾ ਮੇਰੇ ਸਾਹਮਣੇ ਵੀ ਤੁਸਾਂ ਨੂੰ ਇਸ ਦੀ ਲੋੜ ਪਈ ਤੇ ਆਪਣੀ ਹੱਦ ਅੱਗੇ ਨਾਂਗੇ ਤੇਰੇ ਬੁੱਲਾਂ ਚ ਫਿਰਦੇ ਇੱਕ ਇੱਕ ਬੋਲ ਚ ਬੋਤਲ ਬੋਤਲ ਦਾ ਨਸ਼ਾ ਹੈ ਲਓ ਪੀ ਵੀ ਜਾਓ ਕੁੰਜੋ ਨੇ ਭੁੱਲ ਲੋਦੇ ਬੁੱਲਾਂ ਚ ਦੇ ਦਿੱਤੇ ਜੇ ਦਾਗ ਪੈ ਗਏ ਤੇ ਜ਼ਖਮੀ ਕਰੀ ਸੁਟਿਆ ਮੰਦਰੀ ਸੱਪ ਦੇ ਡੰਗੇ ਦੀ ਜ਼ਿਕਰ ਵਿਛੂਸੀ ਲੈਂਦੇ ਆ ਤੇ ਖਾਂ ਮੇਰੇ ਜ਼ਹਿਰ ਦੇ ਗੜ ਮਿੰਜੋ ਬੇਸ਼ਰਮਤ ਸਮਝਿਆ ਹਾਈ ਪਾਣੀ ਗਲਾਸ ਨਹੀਂ ਲੁਭਿੰਦਾ ਤੇ ਬੁੱਕ ਵਿੱਚ ਹੀ ਲਿਆਇਆ ਮੇਰੇ ਬੁੱਲ ਗਿੱਲੇ ਕਰਿਆ ਅੜਿਆ ਅੰਗ ਚੌਥਾ ਮੁੱਕਦੀ ਫਰਵਰੀ ਵਣ ਤ੍ਰਿੰਮੋਲੇ ਬੁੱਕਲਾਂ ਦੇ ਨਿਗ ਚਰਾਤਾਂ ਨੂੰ ਜਵਾਨੀ ਦਾ ਪਿਗਲ ਪਿਗਲ ਜਾਣਾ ਢੋਲੀਦਾਰ ਉੱਤੇ ਦਿਨੇ ਬਰਫਾਂ ਦਾ ਢਲ ਢਲ ਪੈਣਾ ਪੁਰਾਣੀਆਂ ਕੁੰਜਾਂ ਦਾ ਲਥਣਾ ਨਵੇਂ ਲਹੂ ਦਾ ਤੁਰਨਾ ਤੁਪੂਦਿਆਂ ਮਾਲਸ਼ਾਂ ਜੁਸਿਆਂ ਦੇ ਕਣ-ਕਣ ਚ ਲਿਸ਼ਕਾਂ ਰੰਗਾਂ ਦਾ ਇੱਕ ਹੜ ਖੁਸ਼ਬੂਆਂ ਦੀਆਂ ਕਾਗਾ ਅਸਮਾਨ ਚ ਤੱਕ ਗੁਲਾਬੀ ਧੂੜਾਂ ਮੁੰਗੀਆਂ ਜੂਹਾਂ ਸਰਬਸੰਤੀ ਚੁੰਨੀਆਂ ਪੰਖੇਰੂਆਂ ਦਾ ਖੰਭ ਖੋਲ-ਖੋਲ ਕਿਰਨਾਂ ਦੀ ਕਿਨਮਣ ਵਿੱਚ ਨਹਾਉਣਾ ਮੰਦਰਾਂ ਚ ਤੜਕਸਾਰ ਪਤਾ ਨਾ ਲੱਗਣਾ ਸੁਗੰਧੀ ਪੂਜਾ ਸਮੱਗਰੀ ਦੀ ਖਿੱਲਰ ਗਈ ਹੋਵੇ ਜਾਂ ਸੇਜਾਂ ਮਾਣ ਕੇ ਸੁੱਚੀਆਂ ਹੋਣਾ ਆਆਂ ਗੰਗਾਲੇ ਪਾਣੀ ਵਰਗੀਆਂ ਪੂਜਾਰਨਾ ਦੀ ਉਧਰ ਸ਼ਿਵਰਾਤਰੀ ਦੇ ਮੇਲੇ ਦੇ ਅੰਤ ਸਰ ਤੇ ਕੁੰਜੋ ਦੀ ਵਿਦਾਇਗੀ ਵੇੜੇ ਚ ਲੱਗੇ ਇਲਾਈਚੀ ਦੇ ਬੂਟੇ ਦਾ ਜਿਵੇਂ ਸਿਰ ਸੁੱਟ ਲੈਣਾ ਕੂਲਾਂ ਦੇ ਪਾਣੀ ਦਾ ਵਿਰਾਗੇ ਜਾਣਾ ਗਲੀਆਂ ਦੇ ਕੱਖਾਂ ਦਾ ਜ਼ਾਰ-ਜ਼ਾਰ ਰੋਣਾ ਚਸ਼ਮੇ ਤੇ ਬੋਲੀਆਂ ਤੇ ਉਦਾਸੀ ਛਾ ਜਾਣੀ ਜੰਗਲ ਪर्वਤ ਤੇ ਘਾਟੀਆਂ ਕੁੰਜੋ ਨੂੰ ਕਿਸੇ ਗੈਬੀ ਅੱਗ ਵਿੱਚ ਮਚ-ਮਚ ਬਦਲੇ ਦਿਸਣੇ ਧੂਏ ਦੇ ਸਾਹ ਤੁਖ ਦਾ ਮਾਸ ਕੋਲੇ ਕੋਲੇ ਹੱਡੀਆਂ ਰਾਖ ਰਾਖ ਸੁਪਨੇ ਚਾਨਣ ਦੀ ਅੱਡੀ ਨੂੰ ਹਨੇਰੇ ਦੇ ਬਿਸੀਰ ਦਾ ਡੰਗ ਜਾਣਾ ਸਾਹਿਬ ਜੀ ਦੀ ਨਵੀਂ ਰੁੱਤ ਦੀ ਡੋਲੀ ਦੀ ਥਾਰthi ਉੱਠਣੀ ਵੀਰ ਸਿੰਘ ਹੋਰ ਉਡੀਕ ਨਹੀਂ ਸੀ ਕਰ ਸਕਦਾ ਅੱਗੇ ਹੀ ਬੜਾ ਬੜੀ ਢਿੱਲ ਪੈ ਗਈ ਸੀ ਉਹਦੇ ਆਖਣ ਮੁਜਬ 2 ਮਹੀਨੇ ਹੋ ਚੱਲੇ ਸਨ ਇੰਗਲੈਂਡ ਵਿੱਚ ਟੱਬਰ ਨਾਲ ਨਿਕੜਿਆ ਇੰਨੀ ਤੇਜ਼ ਜ਼ਿੰਦਗੀ ਬਾਹਰ ਦੀ ਤੇ ਇਧਰ ਇੰਨੀ ਸੁਸਤ ਜੂਨ ਦੀ ਤੋਰ ਤੁਰਨਾ ਇੱਕਦਮੀ ਨਾ ਹੋਰ ਵੀ ਕੁੰਜੋ ਦੇ ਵੀਜ਼ੇ ਨੇ ਅਜੇ ਖਾ ਜਾਣਾ ਸੀ ਕੁੰਜੋ ਦੇ ਤੁਰ ਜਾਣ ਵਾਲੀ ਸ਼ਾਮ ਸ਼ੈਲੇ ਨੂੰ ਆਪਣੇ ਕਮਰੇ ਅੰਦਰ ਭੂਤਾਂ ਦਾ ਝੋਲਾ ਪੈਣ ਲੱਗਾ। ਨਿੱਕੇ ਨਿੱਕੇ ਖੜਾਕ ਤੇ ਤਰ੍ਹਾਂ ਨਿਕਲ ਜਾਂਦਾ। ਕੰਦਾਂ ਉੱਪਰ ਟਹਿਣ ਨੂੰ ਆਉਂਦੀਆਂ ਤੇ ਛੱਤ ਸਿਰ ਤੇ ਡਿੱਗਦੀ ਲੱਗੀ। ਪਾਣੀ ਦਾ ਗਲਾਸ ਪੀਣ ਲੱਗਾ ਤੇ ਕੌੜਾ ਬਕਬਕਾ। ਬੋਤਲ ਮੂੰਹ ਉਲਾਈ ਤੇ ਨਿਰਾ ਸ਼ਰਬਤ। ਉਹ ਮਾਰੀ ਵਗਾ ਕੇ ਲੋਈ ਦੀ ਬੁੱਕਲ ਮਾਰੀ ਤੇ ਬਿਨੂਆ ਵੱਲ ਨੂੰ ਉੱਤਰਦੀ ਸੜਕ ਵੱਲ ਤੁਰ ਪਿਆ। ਰੇਲ ਦੇ ਸੜਕ ਦੇ ਬਰਾਬਰੋ बराबर पुला ਨੇੜੇ ਆਕੇ ਖਲੋ ਗਿਆ ਕਿਹੜਾ ਪੁੱਲ ਲੰਗੇ ਕੁੰਜੋ ਕਿਹੜੇ ਪੁੱਲ ਲੰਗੀ ਹੋਏਗੀ ਸ਼ਾਇਦ ਸੜਕ ਦੇ ਨਹੀਂ ਉਹ ਰੇਲ ਦਾ ਪੁੱਲ ਪਾਰ ਕਰੇਗਾ ਪਾਰ ਨਹੀਂ ਕਰੇਗਾ ਅੱਧ ਵਿੱਚ ਕਾਰ ਜਾ ਕੇ ਖਲੋ ਜਾਏਗਾ ਗੱਡੀ ਆਏਗੀ ਤੇ ਉਹ ਹੱਥ ਧਾ ਕੇ ਖਲਿਆਰ ਦੇਗਾ ਤੇ ਉੱਚੀ ਉੱਚੀ ਬੋਲੇਗਾ ਉਤਾਰ ਲਓ ਆਪਣੀਆਂ ਆਪਣੀਆਂ ਕੁੰਜਕਾਂ ਇੱਕ ਵਾਰ ਦੀਆਂ ਹੀਟ ਗਈਆਂ ਮੁਰ ਨਹੀਂ ਜੀ ਪਰਤਣੀਆਂ ਕਦੀ ਪਹਾੜੀ ਸਹਰਿਆਂ ਦੇ ਸੰਘੋਂ ਹੀਟ ਉਤਰ ਜਾਣੀਆਂ ਜੀ ਬੁੱਲਾਂ ਦੇ ਜ਼ੁਬਾਨ ਫੇਰੀ 3-4 ਸੁchre ਸਨ ਇੱਕ ਪੱਥਰ ਤੇ ਬਹਿ ਕੇ ਨਦੀ ਚ ਪਾਣੀ ਦਾ ਬੁੱਕ ਭਰਿਆ ਫਿਰ ਜਿੱਕਰ ਕੋਈ ਸੁਪੋਲੀਆ ਤਰ ਰਿਹਾ ਹੋਵੇ ਢੋਲ ਦਿੱਤਾ ਫਿਰ ਭਰਿਆ ਤੇ ਫਿਰ ਢੋਲ ਦਿੱਤਾ ਨਦੀ ਵਾਲੀ ਤੋਂ ਬਿਨਾਂ ਨਦੀ ਦਾ ਪਾਣੀ ਜ਼ਹਿਰ ਬਰਾਬਰ ਉੱਪਰ ਰੇਲ ਦੀ ਪਟੜੀ ਵੱਲ ਚੜ ਆਇਆ ਇੱਕ ਪੱਥਰ ਚੁੱਕ ਕੇ ਪਟੜੀ ਤੇ ਮਾਰਿਆ ਤੇ ਚੰਗਿਆੜੇ ਫੜਨ ਦੀ ਕੋਸ਼ਿਸ਼ ਕੀਤੀ ਕਿੰਨਾ ਚਿਰ ਬੈਠਾ ਇੰਜ ਅੱਗ ਘਟਦਾ ਸੋਚਦਾ ਰਿਹਾ ਸ਼ਾਇਦ ਉਹਦੀ ਮੁਹੱਬਤ ਵੀ ਇੰਜ ਦੀ ਅੱਗ ਸੀ ਜੋ ਉਹਦੇ ਕੋਲੋਂ ਫੜੀ ਨਾ ਗਈ ਤੇ ਕੋਈ ਹੋਰ ਉਹਨੂੰ ਡੱਬੀ ਚ ਪਾ ਕੇ ਲੈ ਗਿਆ ਵਾਪਸ ਪਰਦ ਕੇ ਅਟੈਚ ਹੀ ਲਿਆ ਤੇ ਕਮਰੇ ਦੀ ਚਾਬੀ ਖਰੇਤੀ ਪਲਵਾਨ ਨੂੰ ਦਿੱਤੀ ਸੁਖ ਤੇ ਐਸ਼ ਲੰਦਰ ਬਾਊ ਜੀ ਗਾਮ ਗੇਨ ਬਬੂ ਲਿਕਾ ਜਿਹਾ ਵੇਖ ਕੇ ਖਰੇਤੀ ਨੇ ਪੁੱਛਿਆ ਐਡੀ ਛੇਤੀ ਤਿਆਰੀਆਂ ਕਸ ਲਈਆਂ ਕਿਧਰੇ ਘਰ ਚੱਲਿਆ ਇੱਕ ਮਰ ਗਿਆ ਛੱਲੇ ਨੇ ਰੋਣ ਮਸਣ ਢੱਕਿਆ ਪਿੱਛੋਂ ਖਿਆਲ ਰੱਖਣਾ ਕਮਰੇ ਦਾ ਕੁੰਜੋ ਮਰ ਗਈ ਲੱਗੀ ਰਾਤ ਦੀ ਰੋਟੀ ਵੀ ਨਹੀਂ ਖਾਦੀ ਭਲਿਆ ਗੱਡੀ 'ਚ ਤੇ ਅਜੇ ਚੋਖਾ ਚਿਹਰਾ ਭਲਵਾਨ ਜੀ ਭੁੱਖ ਨਹੀਂ ਪਾਣੀ ਦਾ ਇੱਕ ਗਲਾਸ ਪਿਲਾ ਦਿਓ ਚਲੋ ਰਹਿਣ ਦਿਓ ਤੇ ਤੇ ਹੈ ਹੀ ਨਹੀਂ ਐਵੇਂ ਅੱਛਾ ਬੈਜਨਾਥੋਂ ਕਾਂ ਉਡਾਰੀ ਦੇ ਵਿੱਚ ਤੇ ਸਟੇਸ਼ਨ ਪਪਰੋਲਾ ਨੂੰ ਉਤਰਦੇ ਆਏ ਕਿੰਜ ਦੀਆਂ ਚੀਕਾਂ ਸੰ ਗੱਡੀ ਦੀਆਂ ਅੰਜ ਪਾਟੀਆਂ ਪਾਟੀਆਂ ਕੰਬਦੀਆਂ ਕੰਬਦੀਆਂ ਫਿਸੀਆਂ ਫਿਸੀਆਂ ਜਿਸ ਤਰ੍ਹਾਂ ਕੋਈ ਕਿਸੇ ਦਾ ਗਲ ਘੁੱਟ ਰਿਹਾ ਹੋਵੇ ਭਾਵ ਛੱਡਦਾ ਇੰਜੜ ਹਿਚਕੀਆਂ ਹਟ ਕੋਰੀ ਨਹੀਂ ਸੀ ਲੈ ਰਿਆ ਹੋਰ ਕੀ ਸੀ ਪਹਿਲਾਈ ਦੀ ਆਵਾਜ਼ ਕਦੀ ਇੰਜ ਦੀ ਹੋਈ ਸੀ ਭਲਾਂ ਉਦੋਂ ਤੇ ਲੱਗਦਾ ਕੁਤਕੁਤਾਰੀਆਂ ਕੱਢਿਆਂ ਜਿਕਰ ਕੋਈ ਛੁਲਕ ਡੁਲਕ ਰਿਹਾ ਹੋਵੇ ਤੇ ਸੀਟੀ ਦੀ ਆਵਾਜ਼ ਬੰਸਰੀ ਦੀ ਮਹੀਨ ਸਰ ਕਿਸੇ ਯਾਰ ਵੱਲ ਲੁਕਵੇਂ ਇਸ਼ਾਰੇ ਸੁੱਟ ਰਹੀ ਤੇ ਅੱਜ ਚਲ ਕੇ ਇੰਜ ਰਹੀ ਸੀ ਖੜੀ ਖੜੀ ਝੋਲ ਮਾਰਦੀ ਬਿੰਨੂਆ ਜੇ ਲੰਘ ਆਈ ਸੀ ਤੇ ਕੀ ਭਰੋਸਾ ਆਵਾ ਖੱਡ ਵੀ ਜ਼ਰੂਰੀ ਪਾਰ ਕਰ ਜਾਏਗੀ ਤੇ ਪਠਾਨਕੋਟ ਤੱਕ ਜਾਣੇ ਆ ਹੋਰ ਦਰਜਣਾ ਖੱਡਾਂ ਕਦੀ ਨਾ ਕਦੀ ਕੋਈ ਗੱਡੀ ਪਟੜੀਆਂ 'ਉਂ ਲੈ ਵੀ ਤੇ ਜਾਂਦੀ ਏ ਕੌਣ ਜਾਣਦਾ ਜੇ ਸੀ ਨਹੀਂ ਡਿੱਗਣਾ ਹੋਵੇ ਕਾਲੀ ਕਾਲੀ ਛਕ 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 ਫਕ ਫਕ ਕਰਦੇ ਇੰਜਨ ਦੀ ਆਵਾਜ਼ ਜਦ ਇੱਕਦਮ ਬੰਦ ਹੋ ਜਾਂਦੀ ਤੇ ਜਾਪਦਾ ਬਸ ਖੇਡ ਖਤਮ ਕਿੱਥੇ ਗਏ ਸਨ ਇਸ ਨਿੱਕੀ ਪਹਾੜੀ ਗੱਡੀ 'ਚ ਕੁੰਜੋ ਨਾਲ ਸਾਂਝਿਆਂ ਸਫ਼ਰ ਕਰਨ ਦੇ ਸੁਪਨੇ ਦੋ ਸੀਟਾਂ ਵਾਲਾ ਫਰਸਟ ਕਲਾਸ ਦਾ ਡੱਬਾ ਹੋਏਗਾ ਇੱਕੋ ਖਿੜਕੀ ਥਾਣੀ ਗੱਲ ਨਾਲ ਗੱਲ ਜੋੜ ਬਾਹਰ ਦੀ ਕੁਦਰਤ ਦਾ ਨਜ਼ਾਰਾ ਲੈਣਗੇ ਉਸੇ ਕਟ-ਕਟੋ ਦੇ ਮੂੰਹ 'ਚ ਪਾਏਗੀ ਤੇ ਉਹ ਬਧੋ ਬਧੀ ਤਲੀ ਮੱਛੀ ਉਹਨੂੰ ਖਵਾਲੇਗਾ ਹਨੇਰਾ ਪੈਣ ਤੇ ਉਹਨੂੰ ਨਾਈਟ ਗਾਊਨ ਆਪਣੇ ਸਾਹਮਣੇ ਪਾਉਣ ਲਈ ਆਖੇਗਾ ਤੇ ਬਾਥਰੂਮ 'ਚ ਜਾ ਕੇ ਕੱਪੜੇ ਬਦਲਣ ਦੀ ਜ਼ਿੱਦ ਕਰੇਗੀ ਤੇ ਅਖੀਰ ਸਮਝਾਤਾ ਇਸ ਗੱਲ ਤੇ ਹੋਏਗਾ ਕਿ ਬੱਤੀ ਬੁਝਾ ਦੇਵੇਂ ਤੇ ਉੱਥੇ ਹੀ ਪਾ ਲਏਗੀ ਉਹਦੇ ਕੱਪੜੇ ਲਾਉਣ ਪਾਉਣ ਦੇ ਹਨ ਅਧਵਿਚਕਾਰ ਅਡੋਲੀ ਉਹ ਬੱਤੀ ਜਗਾ ਦੇਗਾ ਤੇ ਫਿਰ ਨੀਲੀ ਮੱਧਮ ਰਾਤ ਦੀ ਰੌਸ਼ਨੀ ਦੇ ਟੱਬ ਵਿੱਚ ਉਹ ਇਕੱਠੇ ਨਹਾਉਣਗੇ ਪਿੰਡੇ ਨਾਲ ਪਿੰਡਾ ਗੋਤੇ ਦੇਣ ਤੇ ਲੈਣਗੇ ਤੇ ਨਾਲ ਹੀ ਨਾਲ ਆਪਣੇ ਪਰਛਾਵਿਆਂ ਨੂੰ ਇੱਕ ਦੂਜੇ 'ਚ ਉਲਝੇ ਕਲੋਲ ਕਰਦੇ ਇੰਜ ਤੱਕਣਗੇ ਜਿਕਰ ਬਾਲਗਾਂ ਲਈ ਫਿਲਮ ਕਿਸੇ ਦਾ ਸੀਨ ਵੇਖ ਰਹੇ ਹੋਣ ਜਾਗੋ ਮੀਟੀ ਜੇ ਪਿੱਛੋਂ ਨੀਂਦ ਪੂਰੀ ਤਰ੍ਹਾਂ ਉੱਡ ਜਾਣ ਤੇ ਸ਼ਲੰਦਰ ਨੇ ਜਾਣ ਲਿਆ ਇਹ ਰਾਤ ਦਾ ਉਹੀ ਪੈਰ ਸੀ ਜਿਸ ਵੇਲੇ ਪਿਛਲੇ ਕਿੰਨੇ ਚਿਰ ਤੋਂ ਉਹਦੀ ਜਾਗ ਹਮੇਸ਼ਾ ਖੁੱਲ ਜਾਂਦੀ ਰਾਤ ਤਾਸ਼ ਖੇਡਣ ਵਾਲੇ ਹਾਣੀ ਇੱਕ ਦੂਜੇ ਤੇ ਠੱਠੇ ਪਏ ਸਨ ਜਿਵੇਂ ਤਾਸ਼ ਦੇ ਪੱਤੇ ਬਾਜੀ ਲਾਉਣ ਵੇਲੇ ਛੁੱਟੀ ਪਿਛੋਂ ਨਾਲ ਛੌਣੀ ਲੈ ਜਾ ਰਹੇ ਬੱਜੇ ਬਿਸਤਰੇ ਤੇ ਟਿੱਡੇ ਪਈ ਹੋਏ ਫੌਜੀ ਦੀ ਨੱਥ ਵਾਲੀ ਪਤਲੀ ਜੀ ਬੋਟੀ ਅੱਧੀ ਸਾਂਝੇ ਕੰਬਲ ਚੁਬਲੇਟੀ ਇੰਜੋ ਨੇ ਛਾਤੀ ਤੇ ਲੱਗੀਆਂ ਫੀਤੀਆਂ ਦੇ ਮੂੰਹ ਭਾਰ ਘੂਕ ਸੁੱਤੀ ਪਈ ਸੀ ਜਿਸ ਤਰ੍ਹਾਂ ਉਹ ਵੀ ਉਹਦੀ ਇੱਕ ਨਵੀਂ ਫੀਤੀ ਹੋਵੇ ਉਪਰੀਆਂ ਲੱਤਾਂ ਉੱਤੇ ਲੱਤਾਂ ਪਰਾਈਆਂ ਬਾਹਾਂ ਨਾਲ ਪਿਛਲੀਆਂ ਬਾਹਾਂ ਨਾ ਉਮਰ ਦੀ ਤਮੀਜ਼ ਨਾ ਜਿੰਸਾਂ ਦਾ ਫਿਕਰ ਜੇ ਦਿਨ ਵੇਲੇ ਕਿਤੇ ਇੰਜ ਹੋ ਜਾਏ ਤੇ ਨੇਰ ਪੈ ਜਾਏ ਸਮਾਨ ਉੱਤੇ ਸਮਾਨ ਸਵਾਰੀ ਤੇ ਸਵਾਰੀ ਪਹਾੜੀ ਗੱਡੀ ਦੀ ਇਸ ਭੀੜ ਦਾ ਆਪਣਾ ਹੀ ਵਾਜਾ ਸਫ਼ਰ ਮੁੱਕਣ ਤੱਕ ਜੇ ਭਾਗ ਸੁਵਲੇ ਹੋਣ ਤਾਂ ਕਿਸੇ ਯਾਰਾਨੇ ਦਾ ਮੁੱਢ ਵੱਜ ਜਾਂਦਾ ਸ਼ਿਲेंद्र ਨੂੰ ਆਪਣਾ ਆਪ ਇੱਕ ਬੱਜੇ ਬਲੇਟੇ ਬਿਸਰੇ ਵਾਂਗ ਹੀ ਲੱਗਾ ਕਿਦਰੇ ਕੁੰਜੋ ਨਾਲ ਹੁੰਦੀ ਤੇ ਉਧਰ ਕੁੰਜੋ ਵੀ ਇਸ ਵੇਲੇ ਵੀਰ ਸਿੰਘ ਨਾਲ ਗੱਡੀ ਦੇ ਸਫ਼ਰ 'ਚ ਸੀ ਦਿੱਲੀ ਨੂੰ ਜਾ ਰਹੀ ਸ਼੍ਰੀਨਗਰ ਐਕਸਪ੍ਰੈਸ ਦੇ ਫਰਸਟ ਕਲਾਸ ਕੁੱਪੇ ਵਿੱਚ ਨਾ ਸੁੱਤੀ ਨਾ ਜਾਗਦੀ ਡੜੀ ਡੜੀ ਸੇਮੀ ਸੇਮੀ ਸਪ੍ਰਿੰਗਦਾਰ ਕਾਊਚ ਦੇ ਵਿੱਚੇ ਰੇਸ਼ਮੀ ਬਿਸਤਰੇ ਵਿੱਚੋਂ ਕਿੱਲ ਚੁਭਰੇ ਜਾਪਦੇ। ਸ਼ਨੀਲ ਦੀ ਰਜਾਈ 'ਚ ਰੂੰ ਦੀ ਥਾਂ ਜਿੱਕਰ ਸੂਲਾਂ ਭਰੀਆਂ ਹੋਣ। ਸੱਤੇ ਵੀਰ ਸਿੰਘ ਦੇ ਕੁਹਾੜੇ ਜਿਸ ਤਰ੍ਹਾਂ ਕਿਸੇ ਝਾੜੀ 'ਚ ਕੋਈ ਬਗਿਆੜ ਘੁਰਕ ਰਿਆ ਹੋਵੇ। ਗੱਡੀਆਂ 'ਚ ਵੀ ਇਹੋ ਜਿਹੇ ਚੋਰ ਘੋਰਨੇ ਹੁੰਦੇ ਨੇ। ਉਹ ਵੇਖ ਕੇ ਬੜੀ ਹੈਰਾਨ ਸੀ। ਰਾਤੀ ਜਦੋਂ ਪਠਾਨ ਕੋਟੋਂ ਗੱਡੀ ਤੁਰੀ ਸੀ ਤਾਂ ਕੁੰਜੋ ਨੂੰ ਸੱਜੇ ਖੱਬੇ ਕੂਪੇ ਦੇ ਪਾਸਿਆਂ ਨਾਲ ਕੁਝ ਟੁੰਦੀਆਂ ਭਾਲਦਿਆਂ ਵੇਖ ਕੇ ਵੀਰ ਸਿੰਘ ਨੇ ਪੁੱਛਿਆ ਸੀ ਕਿ ਆ ਢੂੰਡਦੀ ਪਈ ਮਿੰਜੋ ਗਲਾਇਆ ਨਾ ਕੀ ਆ ਕੂਪੇ ਦਾ ਮਤਲਬ ਹੀ ਹੁੰਦਾ ਦੋ ਜਣਿਆਂ ਵਾਸਤੇ ਦੂਜੇ ਕਪਾਰਟਮੈਂਟਸ 'ਚ ਇਹ ਨਹੀਂ ਖੁੱਲਦਾ ਕਾਰਿਡੋਰ 'ਚ ਬਸ ਇੱਕੋ ਦਰਵਾਜ਼ਾ ਅੰਦਰੋਂ ਬੰਦ ਕਰ ਲਓ ਤੇ ਮੁਕੰਮਲ ਪ੍ਰਾਈਵੇਸੀ ਘਰ ਵਰਗਾ ਪਰਦਾ ਲੈ ਦਿਖਾ ਪਾਸੇ ਨੂੰ ਖਿੱਚ ਕੇ ਤਾਕ ਬੰਦ ਕਰਦੇ ਹਾਂ ਹੁਣ ਭਗਵਾਨ ਵੀ ਅੰਦਰ ਨਹੀਂ ਆਈ ਸਕਦਾ ਪੂਰਾ ਸੇਫ ਸਟੀਲ ਦੀ ਮੇਜ਼ ਸ਼ੀਸ਼ੇ ਐਸਟ੍ਰੇ ਕਪੜੇ ਟੰਗਣ ਨੂੰ ਹੁਕਾਂ ਸਭ ਕੁਝ ਅੰਦਰ ਤੇ ਫਿਰ ਵੀਰ ਸਿੰਘ ਹੌਲੀ-ਹੌਲੀ ਹੋਰ ਉਧੜਨ ਨੂੰ ਉਧੜਨ ਲੱਗਾ ਤੂੰ ਬੁਰਾ ਨਾ ਮੰਨੀ ਲਿਆ ਮਿੱਠੀ ਕੁੰਜਕਾਂ ਵਿਸਕੀ ਦੀ ਭਰੀ ਫਲਾਸਕ ਸੋਡਾ ਤੇ ਗਲਾਸ ਮੇਜ਼ ਤੇ ਰੱਖਦੇ ਆਂ ਵੀਰ ਸਿੰਘ ਆਖਣ ਲੱਗਾ ਇੰਗਲੈਂਡ ਦੇ ਠੰਡੇ ਮੌਸਮਾਂ ਨੇ ਆਦਤ ਪਾਈ ਦਿੱਤੀ ਆ ਉੱਥੀ ਤੇ ਮਰੇ ਦਾ ਹਿਰਖ ਕਰਨ ਲੱਗ ਗਿਆ ਵੀ ਅਗਲੇ ਸ਼ਰਾਬ ਹੀ ਪੇਸ਼ ਕਰਾਂਦੇ ਬਾਪ-ਬੇਟੀ ਤੱਕ ਜਾਮ ਟਕਰਾ ਕੇ ਪੀ ਜਾਂਦੇ ਤੂ ਕੋਕਾ ਕੋਕੋਲਾ ਪੀ ਮੀ ਲਿਆ ਇਹ ਟੋਕਰੀ ਤੇ ਜਰਾ ਕੱਡ ਕੱਢਿਆ ਮੇਰੀ ਬੇਟੀ ਤਲੀ ਮੱਛੀ ਦਾ ਡੱਬਾ ਤੇ ਭੁੰਨਿਆ ਮੁਰਗਾ ਹਾਂ ਫੜਾਇਆ ਤੇ ਸੇਬ ਵੀ ਕੁਝ ਕੱਟੀ ਲੈਂਦੀ ਕਮਲੀ ਮੋਢਿਆਂ ਤੋਂ ਫੜ ਕੇ ਅੱਗੇ ਤੋਰਦੇ ਹਾਂ ਕਿੰਜਾਂ ਤੋੜੀ ਝਕਣਾ ਸੰਗਣਾ ਕਾਂਗੜਾ ਤੇ ਕਾਂਗੜੇ ਦਾ ਰਹਿਣ ਸਹਿਣ ਦੂਰ ਪਿੱਛੇ ਨਹੀਂ ਰਹੀ ਗਿਆ ਪਤਾ ਨਹੀਂ ਮੈਨਾਂ ਯਾ ਕਿੰਨਾ ਚਿਰ ਇਕੱਠਿਆਂ ਰਹਿਣਾ ਪਾਉਣਾ ਸਰਕਸ ਰਿਖ ਜਿਹਾ ਰਿਛ ਜਿਹਾ ਕੀਆਂ ਦੀਆਂ ਹਰਕਤਾਂ ਕਰਦਾ ਕੁੰਜੂ ਨੇ ਦਿਲ ਵਿੱਚ ਆਖਿਆ ਪਹਿਲੇ ਦਿਨ ਤੇ ਖਰਾ ਨਹੀਂ ਲੱਗਿਆ ਸੀ ਕਦ ਮਿੰਜੋ ਤੇ ਬੀ ਦੋ ਪੋਟੇ ਛੋਟਾ ਦਿਸਿੰਦਾ ਚ ਰਸਤੇ ਚ ਗੱਡਿਆ ਨਿਹਰਾ ਪੁਰਾ ਵੱਡਾ ਲੈਟਰ ਬਾਕਸ ਉੱਜਾ ਇੱਕ ਬੁੱਲੇ ਹੀਠਾ ਨੂੰ ਪਲਮੇ ਦਾ ਤੇ ਦੂਆ ਉੱਪਰ ਨੂੰ ਉੱਠੇ ਦਾ ਖਾਰੇ ਕਿੰਨੀਆਂ ਜਨਾਨੀਆਂ ਚਿੱਠੀਆਂ ਵਾਂਗਰ ਅੰਦਰ ਪਾਈ ਦੀਆਂ ਤੇ ਮੇਰੀ ਬੇਟੀ ਮੇਰੀ ਕੁੰਜਕ ਰਾਣੀ ਦੋ ਤਿੰਨ ਪੈਗ ਲੈ ਚੁੱਕਣ ਪਿੱਛੋਂ ਆਪਣੇ ਪਾਪਾ ਤੇ ਵੀ ਉਪਰਾਂ ਦੀ ਸ਼ਰਮਾਂਦੀ ਮੇਰੀ ਵੱਡੀ ਬੱਚੀ ਬੇਬੀ ਬੀਏ 'ਚ ਪੜਾ ਕਰਦੀ ਚੰਡੀਗੜ ਤੇ ਜਦ ਮਿਲਦੀ ਕੁਟਕੇ ਜਫੀ ਪਾਈ ਕੇ ਤੇ ਲਾਡ ਪਿਆਰ ਚ ਉਹਦਾ ਮੂੰਹ ਚੁੰਮੀ ਲੰਦਾ ਤੇ ਤੂੰ ਮੰਜੋ ਹਾਲੀ ਆਪਣਾ ਪਿਤਾ ਨਹੀਂ ਸਮਝਿੰਦੀ ਕੋਲ ਬੈਠ ਕੇ ਬਾਹ ਕੁੰਜੋ ਦੀ ਧੌਣ ਦਵਾਲੇ ਬੁਲਾਉਂਦੇ ਆ ਲਗਾਤਾਰ ਨਰਉਤਮ ਸਿੰਘ ਇੰਨੀ ਪਿਆਰੀ ਬੱਚੇ ਕੰਨੇ ਕਦੀ ਪਿਆਰ ਨਹੀਂ ਕੀਤਾ ਦਾ ਫੌਜੀ ਜੋ ਵਾਲੀ ਕੁਥੀ ਹੁੰਦਾ ਛੁੱਟੀਆਂ 'ਚ ਲਾੜੀਆਂ ਕੰਨਈ ਪਰਚਾ ਰਹਿੰਦੇ ਤੇ ਛੱਡੀ ਦਿੰਦੇ ਆ ਕੁੰਜੋ ਬਾਹ ਵਿੱਚੋਂ ਛੁੱਟਣ ਦੀ ਕੋਸ਼ਿਸ਼ ਕੀਤੀ ਇਸੇ ਲਈ ਗਲਾਂ ਦੇ ਫੌਜੀ ਦਾ ਹਰ ਛੁੱਟੀ ਨਵਾਂ ਮੁਕਲਾਵਾ ਬੱਚਿਆਂ ਜੋ ਪਿਆਰ ਨਹੀਂ ਦੇਈ ਸਕਦੇ ਇਸ ਵਾਸਤੇ ਤੁਝੋ ਮੇਰੇ ਪਿਆਰ ਦੀ ਪਛਾਣ ਨਹੀਂ ਆਵਾਦੀ ਪਈ ਚਲ ਉਠਿਆ ਕੱਚ ਵਿੱਚ ਹੱਥ ਦਿੰਦੇ ਆ ਸੂਟ ਬਦਲੀ ਲਿਆ ਏਡੇ ਭਾਰੇ ਕੱਪੜਿਆਂ 'ਚ ਨੀਂਦਰ ਕਿੰਜ ਆਣੀ ਕਿਆ ਕਰਾ ਦੇ ਪਾਪਾ ਜੀ ਕੁੰਜੋ ਨੇ ਢੁੰਡ ਹੋਰ ਨਹੀਂ ਵਾਂ ਖਿੱਚ ਲਿਆ ਮਿੰਜੋ ਨਹੀਂ ਨੀਂਦ ਆਵਦੀ ਤੁਸੀਂ ਸੋਈ ਲਿਆ ਉੱਪਰ ਐ ਕੁਝ ਖਾਦਾ ਪੀਤਾ ਵੀ ਨਹੀਂ ਤੂੰ ਕਿੰਨੇ ਤੋੜੀਂਆਂ ਭੁਖੀ ਸਰਾਪ ਦੇਣਾ ਕੁਝ ਨਾ ਲਿਆ ਤਾਂ ਸਾਰੀਆਂ ਖਾਣ ਦੀਆਂ ਚੀਜ਼ਾਂ ਬਾਹਰ ਸੁੱਟੀ ਦੇਣੀ ਲੱਗ ਭੁੱਖ ਲੱਗੀ ਖਾਈ ਲੈਣਾ ਜਿੱਤ ਨਹੀਂ ਮੰਨੇ ਦਾ ਤੇ ਮੇਨ ਜੋ ਡਾਡੀ ਪਰੇਸ਼ਾਨੀ ਲੱਗਦੀ ਕਿਸੇ ਗੱਲੋਂ ਨਾਰਾਜ਼ ਹੋਈ ਗਈ ਮਾਫੀ ਮੰਗ ਲੈਣਾ ਪੈਰੀ ਹੱਥ ਕੰਨੋਂ ਨਿਕਬਰਾ ਕੇ ਪੈਰ ਪਰੇ ਕਰ ਲੈ ਕੁਸੀ ਕੁਸੀ ਮੌਕੇ ਬੱਚਿਆਂ ਦੇ ਪੈਰੀ ਹੱਥ ਵੀ ਲਾਉਣਾ ਪੈਂਦਾ ਗਲਤੀ ਮਾਪਿਆਂ ਤੋਂ ਵੀ ਹੋਈ ਸਕਦੀ ਬੱਚਿਆਂ ਜੋ ਬਰਾਬਰ ਸਮਝੀ ਕੇ ਬਰਾਬਰ ਦੇ ਹੱਕ ਦੇ ਕੇ ਅੱਜ ਦੇ ਜ਼ਮਾਨੇ گزارਾ ਹੋਈ ਸਕਦਾ ਕੁੰਜ ਨੂੰ ਸਮਝ ਵੀ ਆ ਰਹੀ ਸੀ ਤੇ ਨਹੀਂ ਚਿੰਤ ਦਾ ਪਾਗਲਪਨ ਖਿਲਾਰ ਰਿਆ ਸੀ ਔਰਤ ਤੋਂ ਵੱਧ ਆਦਮੀ ਦੀ ਪਰਖ ਪਛਾਣ ਹੋਰ ਕਿਨੂੰ ਹੋ ਸਕਦੀ ਬੰਦੇ ਦੀ ਇੱਕ ਨਜ਼ਰ ਤੋਂ ਪਤਾ ਲੱਗ ਜਾਂਦਾ ਪੀ ਉਹ ਕਿਸ ਖਸਲਤ ਹੈ ਪਰ ਗਲਤੀ ਵੀ ਲੱਗ ਸਕਦੀ ਹੈ ਕੀ ਪਤਾ ਵਿਲੈਤੀਏ ਨੋ ਧੀਜ ਫਰਕ ਹੀ ਨਾ ਕਰਦੇ ਹੁਣ ਪਰ ਧੀ ਨੂੰ ਕਿਹੜਾ ਬਾਪ ਇਹ ਜੋ ਸ਼ਰਾਬ ਪੀ ਕੇ ਬਹਮਜ ਘੁੱਟਦਾ ਹੋਵੇ ਇੰਜ ਨੇ ਲੱਗੀਆਂ ਜੀਆਂ ਗੱਲਾਂ ਕਰ ਸਕਦਾ ਹੋਵੇ ਕੌਣ ਆਪਣੀ ਧੀ ਦੇ ਨੱਕ ਪਈ ਨਾਥ ਨਾਲ ਖੇਡਣ ਦੀ ਸੋਚ ਸਕਦਾ ਹੈ ਕਿਸੇ ਬਾਪ ਨੇ ਭਲਾ ਆਪਣੀ ਧੀ ਦੇ ਵਾਲਾਂ 'ਚ ਮੂੰਹ ਦੇ ਕੇ ਸੁੰਘਣ ਦੀ ਕੋਸ਼ਿਸ਼ ਕੀਤੀ ਹੋਈ ਕੀ ਕਰੀ ਅੱਛਕੁੰਜ ਦਾ ਬੇਟੀ ਬਿਸਤਰੇ 'ਚ ਪਈ ਜਾ ਵੀਰ ਸਿੰਘ ਨੇ ਆਪਣੇ ਬੇਸਬਰੇ ਦਿਲ ਨੂੰ ਲਾਹਨਤ ਪਾਈ ਕਿਤੇ ਹੁਣੇ ਖੇਡ بگੜੀ ਜਾਏ ਯਕੀਨ ਕਰੇ ਅਨਰੋਥਮ ਸਿੰਘ ਦੀ ਥਾਂ ਹੀ ਸਮਝਿਆ ਭੁੱਲ ਗਿਆ ਭਈ ਮੇਰਾ ਤੇਰਾ ਪਾਲਣ ਪੋਸਨ ਪੁਰਾਣੇ ਵਿਚਾਰਾਂ ਦੇ ਕਟੋਚ ਖਾਨਦਾਨ ਨੇ ਚੁਆਇਆ ਤੇ ਮਾਡਰਨ ਜਮਾਨੇ ਬਾਬਤ ਪਤਾ ਨਾ ਹੁੰਦੇ ਤੇ ਤੇਰਾ ਕਸੂਰ ਵੀ ਕੀ ਆ ਦਾ ਕੁੰਜੋ ਦੇ ਕੁਝ ਵੀ ਨਾ ਬੋਲਣ ਤੇ ਬਹੁਤ ਡਰ ਗਿਆ ਸੀ ਕੀ ਪਤਾ ਗੱਡੀ ਚ ਛਾਲ ਹੀ ਕੱਡ ਮਾਰੇ ਪਹਿਲਾਂ ਕੁਝ ਦੇਣ ਨੂੰ ਨਵੀਂ ਐਸ਼ ਭਰੀ ਜ਼ਿੰਦਗੀ ਦੀ ਗੇਜ ਪਾਉਣੀ ਪਏਗੀ ਤੇ ਫੇਰ ਫਿਰ ਇਸ ਮੁਝਾਤਾ ਕਰੀ ਲੈਣਾ ਹਰ ਔਰਤ ਕਰੀ ਸਕਦੀ ਧੰਨਵਾਦ ਜ